खैर करे अज त्रीए दिन की बारिश लगी है, मुड़ रुकण का ना पी नहीं लेंदी। अज हवा तो मुड़ू झोले गत्ती खलोती है भाई, जू अग बलेनिया जू बलेनिया ओ मर जाती बहुका उन्होंने बखावना आवन आले नो कर्मा आले। बिस्मिल्ला दुध घुट रखिया मैं ना बिस्मिल्ला बिस मैं दुध रख लवा। पानी पीसो। पानी मैं कोई नहीं पीवना, आ जा इतने जट भइए आज तेरे नाल गल करूंगा। अल्लाह खैर करे इंशाल्लाह खैर है। नहीं गल करूंगा घर दी गल है खैर है बिल्कुल। बोलो तुसी बोलो हुक्म करो। मैं तो इतने एडा खुश हाँ ना जिवें आ तू बलेटी बनी है ना सारा टबोर इन कोई भी नहीं बलटेंदा। अजकल जेडे हालात जाते पे ना एडी महंगाई दे विच ते मोड़ा ही हिक हो के रहना ये बड़ी औखी गल है। तो भला होवे जमदा बाल जड़ा ना कुछ भी नहीं सीखा जीवन है गल ए सब कुछ सिखावना पौंदा है। उस बाल नूं भी कुत्ती दा बच्चा भी है ना वे उसनों भी अगर दुर दुर करे से तो उन्हें पता लग सी कि मैं झिड़किया सो तो जो करे से उन्हें पता लग गई कि मैं सद्या सो तो तेरी गल तो भी इंसान के बच्चे तो ठीक है शहर के रहने वाली शहर के माहौल आन याद ही है मानूर पैंट शर्ट पैंट शर्ट पैंट शर्ट उन्हें समझाया है और वेख ला उतला ते कपड़े शलवार ते कमीज अल्लाह भला करे बड़ी मेरी गल मनदियाँ पौनता अकल की गल ओ करमा आलिया जदा मैं आई हम मम्मी तो एडी लिपक जी हम तुसा सारिया गल्ला माहौल पिंड सारा तुसा समझाया तेनू सारा मैं समझाया सारा माहौल समझाया ते तू मेरी गल ते अमल किता ते आज तू जिया उआ गल करेंदी पईया बे तुसा सारा कोई समझाया। आज वेखो शुक्र अल्लाह हमदुलिल्लाह ऐ जिवें फुल नहीं बाग दे विच त्रिड़े खलोते होंदे दूई गल ए है जिया छोरियां शहर दियां चंगी होवे ना तो निके सारे इंज कोंज के रख दी जिवें माली अपने फूलां दी हिफाज़त करेंदा शाबाश है प्यो जावण वाले नूं शाबाश है ना मेरियां धीआं नूं ते भावे जेडियां शहर दियां हिली होईयां उन्हां नूं समझावणा मेरा काम है ते तुसी परेशान ना होए करो तुसी आप तुहानू पता तबीयत तुहाडी खराब रहंदी है मैनूं ते इत्थे भरोसा है ते मैनूं इह टेंशन रहंदी है तुहानू ना कोई मसला बन जावे खैर होवे इंशाल्लाह तू जिन्नी है ते मैनूं मसला की आ बणना मैं मोर तुहाडे कण हुक्का लई आवां हुक्का लई आ औखी अग बाली अज जिहड़ी घर हवा कीती खली मैं ता अज बैठिया खलोता हुक्के वास्ते मैं क्या पता ना अज हुक्के दा बाली मैनूं सुभवाया ते ओ जिहड़ा मम्मा दी यार नहीं हां हां ओहनूं आखो आ जाओ काने वढ़ के ते बना देंदा ना इत्थे जरी अग बालण दी जगह हां हां उस नाल चलो सौखी हो जाता पता है त्रीया दे बारिश तो रुकदी काई नहीं पाई हुन मैं टकरना मम्मा यार हां ते ए तेन में सुखियाई भी कर देना चलो ठीक है ते हुक्का चाय लिया जी मैं अस्सलाम वालेकुम ए दसो ए थोड़ा तेनु दितो आया भला हैं ए गवाडी मांग के लाए गया की अल्लाह हेक ता इन कीता कर जेड़ी है भरजाई आई ना हां उस दिन हालो मठा बोलया कर ते तमीज नाल बोलया नहीं, खाली नहीं, मैं थोड़ी बात तमीज दी थी कदी भी नहीं मैं क्यों छेक के बोलया है तेरे नाल ओहो तुसी क्यों खपदे पाए हो ओदे बोलण दा लै जाई ने दा अल्लाह दा बंदा त्रिए दे दे मी लथे हो नु मज्जी दे बाट बाट बनी पई है दोए दी ते ओ सारी हुजनी आ मैं दोए वारी सारे वेड़े च ढूढ्या थोड़ा तो ही नहीं लगा ते ओ मैं ता अच्छा हुन दवाडियां लुलाए ते आया मेनू दसो ता हा निक्का जी जी आओ नहीं दुई किस दिन दी ओ गवा देन हां ओ मांग के लाए गई आई ओ मैं रखूंगा तू क्यों डरता पे है? रख दी पे नहीं डालता सुन भर जाइए ओहो के होया है ओ की हो गया इने ओ रखे भी नहीं सोट क्यों डरती हो थल्ले पे आई तो मैं तो चाकू दे साइड से करेंदी पई मैं ते आके उनु मारूं है अच्छा मार की कराना है मार भी ले तो तैनू थी है मेरी अपनी भरजाई है वड्डी मैं
मेरे पोतरे ने सोटा मारना तो मैं अपने मुंह ते चाट मारनी है ठीक है कदी ना सोचा कर तू पैनी कि मतलब कि वखरा घर बनेंगे मेरी तो मां ही तू है प्यो ही तू है बोल बोल थोड़ा सारा इतनी सारी शक्कर दिल नु धचका लग वैंदा मो ते मुड़ तबीयत खराब हो गई बस एक महीना घर दे जी कितने सारे तेरी कांड नाल है अल्लाह तुहाडी जिंदगी करे ते कौड़ी वल आर वधो मेरी ते इया दुआ है इसे हिक्के गाल दा जड़ा ना मैं कदी दुख नहीं कीता ते ना अल्लाह जिंदगी करे मेरे घर ले दी ना उस कदी मैं चिंता आया है बस मैं इत्थे तो औलाद हो ही काई ना तुआ नहीं पता जिस ते तुआ नहीं अपनी औलाद बना के ना ते मैं आज तिकर हस के वदियां गुजारा करे मेहरबानी भर जाई थोड़ा वेखा तुआडियां सवाणियां नु उस बाल उनानु खिड़ाई सा उनानु पले सा ते मेरी जिंदगी सुख दी गुजर वई अल्लाह तेरी जिंदगी रखे जिस वेले जे ब्लड दा मसला बणदा है ना हां मेरे हालत तो जान टुर जांदी तुआ नहीं पता इयो जी सवाणी काई काई हुंदी ने बिल्कुल ए बस एक गल बजाई तो अच्छा ना घबरे करो अल्लाह तुहानु भी सुख देवे मेनू आप बहु तुहाडी फिकर रांदी है एक गल जेड़ी तुसा कीती ना वो बड़ी चंगी कीती ने जेले साडे बाल होणे ना सारे होणे रंग बिरंगे एक होणा तब खड़ा पे दादे बाल दब खड़ा पे होणे हां बदतमीजा वो बदतमीज अच्छा मैं पंजाली बनवाउणी दे आया जी हां ओ मैं लई आवा चलो ठीक है ओ तुसी बहु मैं चाही अमना रोटी तंदूरी लावनी कच्ची बनाई अज भी भाजी पकावनी परेशान पका चलो ठीक है मैं करमा लिया अच्छा ठीक है जी अल्लाह नु सौंपे चलो मैं मोड़ो पन्या ते बाहर राखे ने दूध मैं कर लूं अच्छा ठीक है अली खान तल्ले खान बता दे हां पर जाई बड़ी जरूरी दाल तरनी हां अच्छा गाल मारे सी ओला यार तू तो मलन दे दला नहीं नहीं तू वड्डी है तो मैं नहीं ठंगा अच्छा इदू आ जा इन ना कीता कर ये गाल मेनू नहीं चंगी लगदी खान की चंगी लगदी है तेरे रस्ता च बाहन दी अच्छा ना अद्दे बैठा भैया ते मैं चुप कर दिया मन बड़ा शर्म आया अच्छा इनु पता दिहाड़ी दिहाड़ी नाल मन दिहाई वद्दी जांदी बिल्कुल दिन ब दिन जेड़ी 8 रुपये दी जिंदी आ हुन दां दी होई पई अच्छा जेड़ा बच्चे दे तपड़े से लेंदे असे ना 150-200 दे जिस अदला तुहाडा वतत हुंदा जी हां जी खुफियां मासियां लेंदियां हुन ओ बच्चे दा सूट 800 दा होया थला मेरा दिल ये है भी मंदियाई दिन ब दिन बदती जाती असा बालों का जबदा रोटा लेना मैं भाई तो ले आवा बाल बाल था। नहीं, सस्ते ला लेने
आखिर तेरे बिरा दी सवानी है, इस तरह गल्ला नहीं करी तुहानू मैं एक गल समझाई है ना कि भरजाइयां दी इज्जत करनी सीखो क्योंकि ये पराए पेट चू जम के आई हुई थोड़िया सखियां तो नहीं ना खून दियाँ चमत जी पुमी है औलाद होवे ते भावे ना होवे तलाक ना दी कोई चीज नहीं और जिंदगी दे विच ए ना सोची बाल चिंता आया लेकिन मेरे कान तो बर्दाश्त नहीं किया मर्द जड़ा ना मजाजी खुदा होंदा है ठीक है अल्लाह पाक भी आखे अगर मेरे बाद औरत किसे अगर मेरे बाद कोई सजदा होंदा ना तो औरत अपने मर्द नु कर दी ठीक है ते भरजाई मैं जेड़ी दुकान पे आके मैं क्यों नहीं लेके गए अच्छा ठीक है मैं लेके दे ओ भरजाई नाल वाग जावी मां नाल वाग जावी लड़न दा हल कोई नहीं निकलदा सुला सफाई नाल होंदा जस्ट टाइम वेखो भरजाई मैं समझा के थक गया बे वड्डे हो इनु नंद आख्या कर ओए तू भी चुप कीते कर दिमाग खराब की तो है भरजाई नु तंग कीते ओए उठियो को काम कर लो मेरी गल सुन मेरे नाल भी शक्का कर लेगा मेरी भरजाई नाल उच्ची गल ना कर समझ आई की मतलब है तेरा की मतलब है जे कदी मेरी शादी होई है मैं चुप करके बर्दाश्त नहीं करंदी पई की बर्दाश्त तो कीता ओ तो हर शायद उते साथ बाण के बैठे गल सुन मानूर मेरा सबर ना भी खोमी मैं तेरे मोड़ समझाइंदा पिया जदन परली के आया मैं उस दीवार तन समझा जाई ओ वही मेरी मां मैंने उस पाले हो जाई अच्छा ओ तेरी माँ है पई ऐसा की है भैया सानू क्यों पर ना के लाए आंदा ही रे साडा इतना ही हक हो जाता तुन कपड़ा नहीं से देंदे पई जुत्ती नहीं से देंदे पई खावन नहीं से देंदे हटावन नहीं से देंदे पई इस तू ते कुंजी बरदार हो वे ते उसे रहना जे अगर देर गल करे दो हरफ ही गल होनी मुण मेरी तलाक ही होनी है मैं तेन तलाक दे छोड़नी ओ दे कु जाए बोलना है ना मैं घरों काल छोड़ना भावे तू हो मैं तो बन का ही और हो जगला मरे दी डाल दी केदा तू सियाना है पिया चगले मरेंदी रह वेंदी तू बड़ा सियाना है पिया हैं काले साहब तेरा उत्ते बैठन हर शायद छजली काट के क्यों साडा हक कोई नहीं है गल्ला पिया करेंदा के भरजाई मेरी नु कोई गल ना करी भरजाई तेरी नु की ना खिए हर गल तो उसकी बर्दाश्त करेनी है
चंगे भले तीले होए खलोते ने मेरा दिल ये आई कि बौखरा बन जासे परा है जड़ा है ना ओए होए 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 कोई पे ही आ तो चंगे चोण में इतने बौखर डके हो आनो कोई खो के लाए के जानदा रहे इदू वेख ला ओए होए चुकरे चोण आए निकल आई है बौखर अंदरू मारनी होंदी है इने ते आ दिया ना भाई ਵਰਜਾਈ ਆ ਕੇ ਕਰੇ ਦੀ ਖਲੋਤੀ ਆ ਬੌਖਰ ਵਧੀਆਂ ਕੱਢਦੀ ਡੱਬਦੀ ਤੇ ਤੂੰ ਸ਼ਹਿਰ ਚ ਲਾ ਲਵਣੀ ਆਈ ਇੱਕ ਅੱਧੀ ਬੌਖਰ ਤੇ ਵਰਜਾਈ ਨਾਲ ਹੱਥ ਨਹੀਂ ਵੜੀ ਜਾਂਦੇ ਨਹੀਂ ਹੱਥ ਕੋਈ ਨਹੀਂ ਵੜੇ ਕਿਤੇ ਗਈਆਂ ਹਾਂ ਬਾਹਰੋਂ ਆਉਂਦੀਆਂ ਅੱਛਾ ਬਾਹਰੋਂ ਆਉਣ ਗਈਆਂ ਇਹ ਜਿਹੜੀ ਬੌਖਰ ਹੁੰਦੀ ਹੈ ਨਾ ਇਸ ਨਾਲ ਬਹੁਤ ਸੋਹਣੀ ਸਫਾਈ ਨਾਲ ਝਾੜੂ ਦਿੱਪਦਾ ਹੈ ਠੀਕ ਹੈ ਇਹਨੂੰ ਸਦੇਂਦੇ ਡੱਬ ਤੇ ਜਿਹੜੇ ਡੱਬ ਦੀ ਬੌਖਰ ਹੁੰਦੀ ਹੈ ਨਾ ਇਸ ਨਾਲ ਉਹ ਦੂਜੀਆਂ ਸਾਰਦੀਆਂ ਬੌਖਰਾਂ ਨਾਲੋਂ ਹੱਥ ਸਹੀ ਰਾਂਦੇ ਉਹ ਛਿਲ ਸਟੇਂਦੀਆਂ ਨੂੰ ਠੀਕ ਹੈ ਹੁਣ ਤੇ ਤੰਗ ਤਾਂ ਹੁੰਦੀ ਪਈਆਂ ਨਾ ਨਹੀਂ ਕੋਈ ਨਹੀਂ ਤੰਗੀ ਆ ਵੇਖ ਮੈਂ ਦੋ ਬੌਖਰਾ ਭੰਨ ਨਹੀਂ ਲਈਆਂ ਨੋ ਇਦੋਂ ਵੇ ਦਿਨੋਂ ਪਈਆ ਹੈ ਵੇਖ ਅੱਛਾ ਹੁਣ ਘਰ ਚੱਲਣਾ ਹੀ ਕਿ ਭੰਨਣੀਆਂ ਨਹੀਂ ਅਜੇ ਨਹੀਂ ਨਹੀਂ ਮੈਂ ਬੰਨੀ ਖਲੀਆਂ ਟੁਰੋ ਰੱਲੇ ਘਰ ਵਈਨੀਆਂ ਤੇ ਮੈਂ ਇੱਕ ਗੱਲ ਕਰਨੀ ਆਈ ਤੁਹਾਡੇ ਨਾਲ ਉਰਾ ਉਰ ਇੱਥੇ ਮੇਰੇ ਹਾਲ ਹਾਂ ਓਏ ਹੋਏ ਹਾਂ ਦੱਸੋ ਇਹ ਇੱਥੋਂ ਰਾ ਮੇਰੇ ਹਾਲ ਆਉਣ ਇੱਥੇ ਬਹੁ ਓਏ ਹੋਏ ਹੋ ਥੱਕ ਗਈਆਂ ਆ ਚੋਣ ਤੀਲੇ ਜਲ ਗਏ ਹਾਂ ਤੇ ਉਹ ਮੈਂ ਕੱਢ ਲੈ अच्छा गल जितना हक इस घर दे विच मेरा है ना इतना तेरा भी है ठीक है क्योंकि तू भी इस घर की ना हो तो मैं भी इस घर की ना हो ते जितना तेरा हक है ना इतना ही सलमा दा है बुशरा दा है इस घर दे विच चार नौवां ते जदा मैं परनी के आई आम ना मेरी सस मैं हिक्का गल की अल्लाह उसनू जन्नत नसीब करे ते अल्लाह पाक उसदा शलागा दा चंगा करे हिक्का गल उस मैनू की आ कि कभी इस घर के मैं भी ना होवां अज मैं मालिक बनी हाँ ना तो कभी मैं ना भी हाँ उसकी वो गल मैं अपने अकल के गती है तो अज उ गल तो उ मत मैं तुम्हें पी देनी मैं इस घर के वड्डी भरजाई हाँ तुहाडी ठीक है ठीक हो गया गाई भी मैथों गलती हो जाती है मैं कोई दूसरा फरिश्ता तो नहीं मैथों भी कई गलती हो जाती तो मेरी भैन आवे दी पई भैन समझ के मैनू माफ़ कर दी व्या मेरा बिल्कुल दिल नहीं आता तुहाडा दिल त्रोड़न का बिल्कुल मेरा दिल नहीं आता तुसी परेशान होवे किसे शायद ही जरूरत होवे किसे चीज़ दी लोड़ होवे तुहानू तुसी बस दस्या है अपने ते बाकी ए इस घर दे विच ना रिवाज है हर घर दा हर पिंड दा हर शहर दा हर महल्ले दा अपना एक तरीका होंदा है ओह पुछ किवें मर्द जिहड़ी कमाई लै के आउंदा है ना ओह अपनी मां नू देंदा है जदा मेरा मरद कमाइंदा ना वो सारी कमाई अपनी मां देंदा उहदी मां दा दिल करिया तो मैनू कुछ देंदी आई दिल ना करिया तो ना देंदी ते मैं बंदे कदी उफ तक ना कीती ते साडे सारे कमा के लै आंदे ते तुहानू ही देंदे ने ओ इस वास्ते मैनू ओ अपनी मां समझेंदे ने वड्डी भरजाई मावां दी जा आउंदी है ठीक है ओ इस वास्ते मैनू देंदे ते मैं जुआ दी पे किसे शायद ही लोड़ उहने तुसी मैं दस्या करो हूँ के बार बार मंगी रखी उन्होंने हक बनता सानू भी देवन ना अच्छा ठीक है मैं अज ये सारे ना गल करे सबल के मैं अपने घर वाले नाल गल करे सा कि उन्होंने आख्या करो बिच अपना खर्चा सवाणियों का सैड तो कर लैन तो बाकी काशा बचने तो मैं देवें तुम इस गल पर भी परेशान ना होवो मैं थोड़ी ये गल भी अच्छी लगी सही आदि पई औरत की सौ जरूरत आँदी है साढ़े शहर च ना योजे काम नहीं चलता पर जिंदगी पहली दफा पिंड वेख्या भी सारी कमाई ना भरजाई नहीं दें समाणियों का कोई हक ही कोई मानूर मैं अगली रात ही वेख्या ही जिस तेरिया लत्तां नूं पीड़ा ते तेरा मरद तेन मुठ्ठी भरेंदा बैठा मैं भी ये पहले बारी वेख्या कोई मरद अपनी बीवी नूं मुठ्ठी बैठा भरेंदा है मैं वेख्या ही कि अपना मरद तो एक मजाजी खुदा है ना वह तो सिर का ताज है औरत का अगर मर्द कमाइंदा ते औरत घर चलाइंदी है मैं दोवां घरां दा हक बराबर है चाहुंदा मेरी बहन अगर उस इस चीज़ नूं नहीं ना डिठा कि मैं तेने मुठ्ठी भरेंदा मेरी बेइज्जती है हालांकि मैं लगदी पई आ मर्द कण पानी लै के मैं वेख लिया तुहाडा बूआ काणा होया पिया मैं वेख लिया पर मैनू उहदी इह गल बहुत अच्छी लगी मैं उहनूं दुबारा इह गल नहीं कीती कि उह मैथों शर्मिंदा ना होवे मैनू इह गल चंगी लगी है कि मर्द तां उह होवे जिहड़ा औरत दी हमदर्दी करे औरत नाल हथ बटावे ਪਰ ਉਹ ਜ਼ਿੱਦ ਕਰਵਾਈ ਨੇ ਜਿਹੜੀ ਜ਼ਿੱਦ ਉਹ ਕਰ ਲਵੇਂ ਨਾ ਉਹ ਪੂਰੀ ਕਰਨ ਦੇ ਮੈਂ ਉਹਨੂੰ ਮਨਾ ਕੀਤਾ ਤੂੰ ਬਹੁਤ ਲੋਡੀ ਲਾਡੀ ਆ ਕਿਵੇਂ ਤੈਨੂੰ ਉਸ ਪਰ ਨਾ ਕੇ ਆਂਦਾ ਮੈਂ ਇਹ ਵੀ ਜਾਣਨੀ ਆ ਤੁਹਾਡਾ ਵੀ ਭਲਾ ਹੋਵੇ ਇਸ ਪਿੰਡ ਦੇ ਵਿੱਚ ਮੇਰੇ ਨਾਲ ਸੁੱਕਾ ਸੀਨਾ ਜਿਵੇਂ ਜਲਦਾ ਪਿਆ ਸੋਹਣਾ ਗੁਜ਼ਾਰਾ ਪਈਆਂ ਕਰੇਂਦੀਆਂ
ਤੇ ਪਰੇਸ਼ਾਨ ਨਾ ਹੋਈਆਂ ਕਰੋ ਕਈ ਉਨਾਥ ਵੀ ਹੋ ਜਾਵੇ ਤੇ ਉਹਨਾਂ ਦੀ ਤਰਫੋਂ ਮੈਂ ਮਾਫੀ ਮੰਗਣੀ ਹੈ ਤੁਸੀਂ ਕਿਉਂ ਮਾਫੀ ਮੰਗੀ ਕਿਉਂਕਿ ਮੈਂ ਵੱਡੀ ਆ ਨਾ ਮੈਂ ਇਸ ਘਰ ਦੇ ਵਿੱਚ ਜਦੋਂ ਲੱਤ ਰੱਖਿਆ ਮੈਂ ਇਸ ਗੱਲ ਦੀ ਸੋਚ ਆਈ ਆ ਕਿ ਮੈਂ ਸਾਰਿਆਂ ਨੂੰ ਇੰਜ ਕਰਕੇ ਰੱਖਣਾ ਮੈਂ ਫਿੜੀ ਫਿੜੀ ਨਹੀਂ ਕਰਨਾ ਤੇ ਵੱਡੀ ਵਰਜਾਈ ਸਮਝਦਾਰ ਵਰਜਾਈ ਇਸੇ ਨੂੰ ਆਦੇ ਠੀਕ ਹੈ ਜਿਹੜੀ ਸਾਰਿਆਂ ਨੂੰ ਕੁੰਝ ਕੇ ਬਾਵੇ ਹੋਰ ਮੇਰਾ ਵੀ ਡੇਢ ਹੈ ਮੇਰਾ ਵੀ ਦਿਲ ਆਦਾ ਹਰ ਸ਼ਾ ਮੈਂ ਆਪਣੇ ਡੇਢ ਤੇ ਲਾਵਾਂ ਮੈਂ ਵੀ ਇੱਥੇ ਹਰ ਸ਼ਾ ਵੱਲ ਕੇ ਆਪਣੀ ਜੇਬ ਵਿੱਚ ਗੱਤਾ ਨਾ ਅੱਲਾ ਦੇਵੇ ਆਪਣੀ ਜਿਹੜੀ ਦੇਖ ਕੇ ਨਾ ਪਛਤਾਵੇ ਠੀਕ ਹੈ ਇਹ ਕਿਸੇ ਦੇ ਖਾਧਿਆ ਬੰਦਾ ਰੱਜਦਾ ਕੋਈ ਨਹੀਂ ਅੱਲਾ ਠੀਕ ਹੈ ਮੌਸਮ ਬਹੁਤ ਖਰਾਬ ਹੈ ਚਲੀਏ ਘਰ ਹਾਂ ਟੁਰੋ ਘਰ ਟੁਰੀਏ ਤੇ ਘਰ ਜਾ ਕੇ ਕੋਈ ਘਰ ਦਾ ਵੀ ਕਰਨਾ ਮੈਂ ਤਾਂ ਇਹੋ ਆਦੀ ਪਈ ਹਾਂ ਫਾਦ ਲੱਤੋ ਤੋਰਿਆ ਤੇ ਇਹ ਗੱਲ ਜਿਹੜੀ ਮੈਂ ਕੀਤੀ ਹੈ ਇਹ ਮਰਦਾਂ ਤਾਈਂ ਨਾ ਪਹੁੰਚੇ ਉਹ ਇਹ ਨਾ ਆਖੇ ਕਿ ਮੁੜ ਬਾਰ ਬਾਏ ਕੇ ਤੇ ਜੁਖਦੀਆਂ ਤੇ ਗਿਲੇ ਤੇ ਮੈਂ ਵੀ ਤੁਹਾਨੂੰ ਜ਼ਬਾਨ ਦੇਣੀ ਹੈ ਮੈਂ ਵੀ ਉਹਨਾਂ ਦੇ ਨਾਲ ਕਾਈ ਗੱਲ ਨਾ ਕਰੇ ਸਾਂ ਹਾਂ ਮਰਦ ਨਾਲ ਜ਼ਰੂਰ ਕਰੇ ਸਾਂ ਕਿ ਵੀ ਤੂੰ ਆਪਣੀ ਕਮਾਈ ਦੇ ਹਿੱਸਾ ਆਪਣੀਆਂ ਸਵਾਣੀਆਂ ਨੂੰ ਜ਼ਰੂਰ ਦਿੱਤਾ ਕਰੇ ਠੀਕ ਹੈ ਤੁਸੀਂ ਪਰੇਸ਼ਾਨ ਨਾ ਹੋ ਅਸੀਂ ਨਹੀਂ ਕਿਸੇ ਨੂੰ ਦੱਸਦੇ ਤੇ ਤੂੰ ਥੋੜ੍ਹਾ ਜਿਹਾ ਨਾ ਅੱਗੇ ਜਿਵੇਂ ਮੈਂ ਗੱਲ ਕੀਤੀ ਹੈ ਵੀ ਹਰ ਘਰ ਦਾ ਨਾ ਹਰ ਪਿੰਡ ਦਾ ਇੱਕ ਮਾਹੌਲ ਹੁੰਦਾ ਹੈ ਮਰਦ ਦੀ ਨਾ ਇੱਜ਼ਤ ਕਰਨੀ ਸਿੱਖ ਮੈਂ ਭਰਜਾਈ ਨਵੀਂ ਨਵੀਂ ਆਈ ਮੈਨੂੰ ਕੋਈ ਨਹੀਂ ਪਤਾ ਹੁਣ ਤੁਸੀਂ ਮੈਨੂੰ ਸਮਝਾਇਆ ਹੁਣ ਨਹੀਂ ਕਰਦੀ ਠੀਕ ਹੈ ਮੈਂ ਹੌਲੀ ਹੌਲੀ ਸਮਝਾ ਲਈ ਸਾ ਪਰ ਜਿਹੜੀ ਕਰਾਂ ਉਸ ਤੇ ਗੌਰ ਕੀਤਾ ਕਰ ਠੀਕ ਹੈ ਭਰਜਾਈ ਹਾਂ ਠੀਕ ਹੈ ਮੈਂ ਤੁਹਾਡੇ ਕੋ ਮਾਫੀ ਮੰਗਦੀ ਹਾਂ ਮੇਰੇ ਕੋ ਗਲਤੀ ਹੋ ਗਈ ਉਤਲਾ ਜਿਹੜਾ ਹੈ ਨਾ ਨਾਰਾਜ਼ ਨਹੀਂ ਹੋਣਾ ਮੇਰੀ ਭੈਣ ਵੀ ਹੈ ਤੇ ਮੇਰੀ ਧੀ ਵੀ ਹੈ ਬਾਹਰ ਨਿਕਲਿਆ ਤੇ ਉਤਲਾ ਇੱਥੇ ਕੀਤਾ ਨਾ ਕਿਸੇ ਬੰਦੇ ਵੱਲ ਗਲਤ ਅੱਖ ਡਿੱਠੀ ਤੇ ਨਾ ਕਿਸੇ ਨੂੰ ਵੇਖਣ ਦਾ ਮੌਕਾ ਦਿੱਤਾ ਤੇ ਜੇ ਦੀਵਾਰ ਕੋਈ ਗਲਤ ਕਰੇ ਉਹਦੇ ਮੂੰਹ ਤੇ ਇੰਜ ਦੀ ਚਾਂਡ ਮਾਰ ਬੋਨ ਜ਼ਿੰਦਗੀ 'ਚ ਪਤਾ ਲੱਗੇ ਕਿ ਮੈਂ ਕੀ ਕੀਤਾ ਉਹ ਜਦੋਂ ਮੇਰੀ ਭੈਣ ਸੀ ਆਪ ਨੂੰ ਇਹੀ ਕਰਕੇ ਵਿਖਾਉਣਾ ਮੁੜ ਤਾਂ ਮਰਦ ਤਾਂ ਅੱਗੇ ਮਰਾ ਦੇਣ ਹਾਂ ਆਪਣਾ ਤਨ ਔਰਤ ਦੇ ਵੱਸ ਹੁੰਦਾ ਤੇ ਆਪ ਕੁੰਝ ਕੇ ਰੱਖੀਂਦਾ ਬਾਕੀ ਕਿਸੇ ਦੀ ਇਤਨੀ ਜ਼ਰੂਰਤ ਨਹੀਂ ਕਿ ਕੋਈ ਜਾਂਦੀ ਪੈਨੂੰ ਹੱਥ ਚ ਗੱਤੇ ਹਾਂ ਤੋਰਿਆ ਸਾ ਟਾਈਮ ਹੋ ਗਿਆ ਤੇ ਮੁੜੋ ਆਕਸਨ ਕਿਦੇ ਗਈਆਂ ਬਾਹਰ ਹੀ ਰਹਿ ਗਈਆਂ ਤੋਰਿਆ ਤੇ ਵਰਜਾਈ ਅੱਜ ਪਕਾਣਾ ਕੀ ਏ ਵੇਖ ਲੈਂਦੇ ਅੱਜ ਕੀ ਕਰਨਾ ਕਰ ਲਵਾਂ ਯਾਰ ਥੱਬੀ ਲੱਕੜੀ ਦੀ ਬਣਾ ਲਵਾਂ ਤੇ ਲੈ ਜਾਵਾਂ ਲੱਕੜੀ ਵਰਜਾਈਏ ਨਾ ਆਖਿਓ ਮੰਗ ਮਲੰਗੀ ਮੁੜ ਲੱਕੜੀ ਨਾ ਦਿਆ ਨਹੀਂ ਦੂਏ ਛੁਹਾਰ ਹੋਏ ਕੀ ਆਖਾਂ ਉਹਨਾਂ ਛੁਹਾਰ ਛਿੱਤਰ ਹੋਏ ਆਜ ਤਾਈ ਥਾਈ ਲੱਭ ਨੂੰ ਗਿਆ ਚਾਚਾ ਮਲੰਗੀ ਕੀ ਹਾਲ ਹੈ ਹਾਲ ਹੈ ਪੁੱਤ ਠੀਕ ਚਾਚਾ ਪੈਸੇ ਮੁੱਕਦੀ ਗੱਲ ਮੁਕਾਈਏ ਪੈਸੇ ਦਿਓ ਮੇਰੇ ਮੇਰੀ ਗੱਲ ਸੁਣ ਪੈਸੇ ਤੈਨੂੰ ਮੈਂ ਦਮੀ ਸਾਥ ਦੇ ਦੇ ਛੋੜਦਾ ਵਾਦਾ ਤੇਰਾ ਨਾ ਕੋਈ ਕੋਈ ਦਾੜੀ ਦਾ ਲਿਆਜ਼ ਕਰ ਲੈ ਸਮਝ ਆਈ ਰੋਜ਼ ਤੇਰੀ ਇਹ ਗੱਲ ਆਉਂਦੀ ਹੈ ਕੱਲ ਦੇ ਦੇ ਸਾ ਅੱਜ ਦੇ ਦੇ ਸਾ ਸ਼ਾਮੀ ਦੇ ਦੇ ਸਾ ਕੋਈ ਮਿਹਰਬਾਨੀ ਕਰੋ ਮੈਂ ਇੱਥੇ ਤੇਰੇ ਬਜ਼ੁਰਗਾਂ ਜਿਹਦਾ ਹੈ ਤੇ ਮੇਰੇ ਘਰ ਨਾ ਦੱਸੀ ਘਰ ਨਹੀਂ ਮੈਂ ਅੱਜ ਸੋਚ ਕੇ ਆਇਆ ਕਰੂੰ ਮੇਰੀ ਹੋਈ ਹੈ ਬੇਇੱਜ਼ਤੀ ਮੈਂ ਅੱਜ ਤੇਰੇ ਵੱਡੇ ਵਿਰਾ ਕੋਲ ਜਾਵਣੀ ਨਹੀਂ ਠੀਕ ਹੈ ਵੱਡੇ ਕੋਲ ਨਾ ਉਹ ਪੈਸੇ ਨਹੀਂ ਦੇ ਫੋਨ ਕਿਉਂ ਲੈ ਆਈ ਮੈਂ ਮੇਰਾ ਪਿਓ ਵੇ ਉਹਦੇ ਕੋਲ ਨਾ ਜਾਏ ਮੈਂ ਸ਼ਰਮ ਤੋਂ ਬੋਢ ਕੇ ਮਰ ਜਾਣਾ ਮੈਂ ਅੱਜ ਜਾਂਦਾ ਪਿਆ ਘਰ ਜਿਹੜੀ ਹੋਏ ਮੁੜ ਯਾਰ ਯਾਰੇ ਉਹ ਕਿਦੂ ਦਾ ਕੰਮ ਉਹ ਇੱਕ ਤੂੰ ਮੇਰੇ ਪੈਸੇ ਦੇਣਾ ਦੂਆ ਤੂੰ ਮੇਰੇ ਗੁਆਕੜਦਾ ਪਿਆ ਯਾਰ ਇੰਜ ਨਾ ਕਰ ਮੈਂ ਤੇਰੇ ਬੰਦੇ ਨਾ ਕਰ ਮੈਂ ਇੱਜ਼ਤ ਕਰਨ ਦਾ ਖਲੋਤਾ ਬਈ ਮੇਰੇ ਪੈਸੇ ਆਰਾਮ ਨਾਲ ਲਿਆ ਕੇ ਦੇਉਣਾ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਉਹ ਕੌਣ ਹੈ ਛੋਰਾ ਤੂੰ ਬਾਜੀ ਇਸ ਮੇਰੇ ਪੈਸੇ ਦੇਣ ਦੇ ਪੈਸੇ ਨਹੀਂ ਦਿੰਦਾ ਅਗੂ ਬਦਤਮੀਜ਼ੀ ਕਰ ਰਿਹਾ ਇਹਦੇ ਪੈਸੇ ਪਿੱਛੇ ਮੁੜ ਤੂੰ ਇਹਦਾ ਗਿਰੇਬਾਨ ਫੜ ਲਿਆ ਬਾਜੀ ਅੱਜ ਇੱਕ ਮਹੀਨਾ ਤੇ 15 ਦਿਨ ਉੱਤੇ ਹੋ ਗਏ ਨੇ ਮੈਨੂੰ ਸਿਰੋਂ ਚੱਕਰ ਲਵੈਂਦਾ ਕਦੀ ਆਦਾ ਅੱਜ ਦੇਸਾਂ ਕੱਲ ਦੇਸਾਂ ਸ਼ਾਮੀ ਦੇਸਾਂ ਅੱਜ ਸਾਡੇ ਘਰ ਪੁਰਾਣੇ ਆ ਗਏ ਨੇ ਅੱਜ ਆਏ ਹੋ ਗਿਆ ਕਿੰਨੇ ਲੱਖ ਰੁਪਈਆ ਤੇਰੇ ਪੈਸੇ 1000 ਰੁਪਈਆ ਸਿਰਫ 1000 ਰੁਪਈਆ ਪਿੱਛੇ ਤੂੰ ਉਹਦਾ ਗਿਰੇਬਾਨ ਫੜਦੀ ਖਲੋਤਾ ਹੈ ਕਹਿੰਦਾ ਪੋਤਰੇ ਤੂੰ ਮੈਂ ਅਲਤਾਫ ਦਾ ਤੇਰਾ ਗੁਨਾਹ ਕੋਈ ਨਹੀਂ ਤੇਰੀ ਪਰਵਰਿਸ਼ ਇਸ ਖਾਨਦਾਨ ਵਿੱਚ ਹੋਈ ਹੈ ਆਏ ਆਏ 1000 ਰੁਪਈਏ ਹੀ ਤੇ ਅੱਜ ਤੋਂ ਬਾਅਦ ਮੇਰੀ ਗੱਲੀ ਦੇ ਵਿੱਚ ਜਾਂ ਮੇਰੇ ਦੇਰਾਂ ਦਾ ਤੂੰ ਸਾਹਮਣਾ ਵੀ ਕੀਤਾ ਤਾਂ ਤੈਨੂੰ ਮੈਂ ਉੱਥੇ ਸਟੇ ਸਾਂ ਕਿ ਜ਼ਿੰਦਗੀ ਤੂੰ ਲੱਭਸਾਂ ਹੀ ਨਹੀਂ ਜਾ ਲੱਖ ਵੰਜ ਪਹਿਲੇ ਪਿਓ ਕਰੂੰ ਨਾ ਤਮੀਜ਼ ਸਿੱਖ ਕਿਆ ਕਿ ਵੱਡੇ ਨਿੱਕੇ ਨਾਲ ਗੱਲ ਕਿਵੇਂ ਕਰਨੀ ਹੈ ਮਾਂ ਪਿਓ ਔਲਾਦਾਂ ਤਾਂ ਜਾ ਛੁੜੇਂਦੀਆਂ ਪਰ ਪਰਵਰਿਸ਼ ਨਹੀਂ ਕਰ ਸਕਦੀਆਂ ਮਲੰਗੀ ਮੇਰੀ ਤਾਂ ਗੱਲ ਸੁਣ ਉਰੂ ਮੇਰੇ ਵੱਲ ਵੇਖ ਕਿ ਤੂੰ ਇਹਦੇ ਪੈਸੇ ਦੇਣੇ ਤਾਂ ਮੈਨੂੰ ਕਿਉਂ ਨਹੀਂ ਦੱਸਿਆ ਭਰਜਾਈ ਮੈਂ ਆਪੇ ਦੇ ਲਵਾਂ ਮੈਂ ਤੂੰ ਸਕਿਓ ਦਿੱਤੇ ਨੇ ਮੈਂ ਆਪੇ ਉਹਦੀ ਮਿਹਨਤ ਕਰਾਂ ਅੱਜ ਤੇਰੇ ਗਿਰਬਾਨ ਤੱਕ ਪਹੁੰਚਿਆ ਕੱਲ ਤੈਨੂੰ ਉਹ ਲਿੱਤਰ ਮਰੇਂਦਾ ਤੈਨੂੰ ਮੈਨੂੰ ਇਹ ਗੱਲ ਬਰਦਾਸ਼ਤ ਹੁੰਦੀ ਹੈ ਮਲੰਗੀ ਮੈਂ ਤੈਨੂੰ ਆਪਣਾ ਪੁੱਤਰ ਮੰਨਿਆ ਤੂੰ ਮੇਰੀ ਮਾਂ ਕਦੀ ਵੀ ਕਿਸੇ ਮਾਂ ਨੂੰ ਨਾ ਆਪਣੀ ਔਲਾਦ ਰੋਂਦੀ ਤਬੀਅਤ ਸਤੋਂ ਦੀ ਬਰਦਾਸ਼ਤ ਨਹੀਂ ਤੂੰ ਪਰੇਸ਼ਾਨ ਨਾ ਮੈਂ ਤੇਰੇ ਵਿਰਾਹ ਨੂੰ ਨਹੀਂ ਦੱਸੇਂਦੀ ਇਹ ਇੱਥੋਂ ਲੈਣਿਆ ਗਵਾਡੀਆਂ ਨੂੰ ਪੈਸੇ ਤੇਰੇ ਵਿਰਾਹ ਉਹ ਮੈਂ ਲਾਇਕ ਤਾਂ ਇੱਦੇ ਚ ਦਿੱਤੇ ਕੋਈ ਮਸਲਾ ਨਹੀਂ ਮੈਂ ਉਹਨੂੰ ਸੰਭਾਲ ਲੈ ਸਾਂ ਤੂੰ ਟੈਨਸ਼ਨ ਨਾ ਲਾ ਠੀਕ ਹੈ ਮਿਹਰਬਾਨੀ ਭਰਜਾਈ ਤੇਰੀ ਮੈਨੂੰ ਬੜਾ ਸ਼ਰਮ ਆਉਂਦਾ ਪਿਆ ਤੂੰ ਘਰ ਪੈਸੇ ਚ ਦੇਣਾ ਤਾਂ ਕਿਉਂ ਨੂੰ ਜਿਹੜਾ ਕਿਸੇ ਦਾ ਲਵਣਾ ਦੇਵਣਾ ਹੀ ਉਹ ਪੂਰਾ ਕਿਉਂ ਨੂੰ ਕਰੇਂਦਾ ਮੇਰੀ ਆਦਤ ਹੈ ਮੇਰੀ ਮਾਂ ਮੈਂ ਜੇ ਰਕਮ ਆਮ ਨਾ ਮੈਂ ਤੇਰੇ ਹੱਥ ਹੀ ਦੇਣਾ ਮੈਂ ਕਦੀ ਨਹੀਂ ਆਪਣੀ ਵੱਖਰੀ ਜੇਬ ਬਣਾਈ ਨਾ ਮੈਂ ਸਵਾਣੀ ਨੂੰ ਦੇਣਾ ਅੱਛਾ ਚੁੱਪ ਕਰ ਹੁਣ ਪਤਾ ਨਹੀਂ ਮੈਂ ਤੇਰੇ ਵਿਰਾਹ ਨੂੰ ਕੀ ਆਖਣਾ ਮੈਨੂੰ ਟੈਨਸ਼ਨ ਨੇ ਚਾਲ ਆ ਟਾਂਡੇ ਦੋ ਤਰ੍ਹਾਂ ਬੜੇ ਤੋਰਾ ਘਰ ਆ ਜਾ ਤੋਰਿਆ ਉਰਾ
अल्लाह खैर करे सी ना परेशान होवो। बाजी मानूर है खैर चुप्पी करो तेन सद लिया खैर तई अस्सलाम वालेकुम खैर है क्यों कावड़े बैठे हो करमा ले आइदिया बहन आइदे ओए दसो ए कितनी एक तू है दाली हो गई बजा के बंदियां को पैसे ही में ले लई ओ सिर्फ तेन में 1000 रुपया दसया आई मैं फलाने बंदे को मैं लेना है तेन में आखे तू लाया क्यों ना दे बैठे मैं मर गया गत्ते की देनी तू मैंने 10000 रुपया गत्ते की दे मैंने दा ओ दो बोरिया गोहा पिया था घर कोई रखे अंदर मैं क्या बारिश का मौसम है तो कि सेज ना जावे जे तो गोए ना ले मैं का तू मैं इतना दस बस मैनू दसो मैं तेरे नाल ओ कार करनी है मैं जिंदगी तेरे नाल कदे नहीं लड़या जिंदगी गुजर गई है तो मैं तेनु आज मोर मोर के वरान कर देवणा 1000 रुपया गत्ता की दे दस आज के हो गए ने 1000 रुपया पीछे जात थी चाले ओ मैं तेरी आज सब भाई सी हो गई आई मैं तेरे मुंह तमरे सालू तो बिजाड़ जा गल तो दसो हट पीछे जिंदगी मैं देखो मैं बोले ही नहीं भाई 1000 रुपया ये मोड़ की हो गया है चुप ओ तेरी बोलने की हिम्मत क्यों नहीं अच्छा ना देखो जनाब को तुसी की हिम्मत क्यों आई तेरी मेरी गल तो सुनो उन बच्चियों ने कोई तुसी मैंने बेशक मार लो तू तो इतिया मैं ना तेन तो मैं तो मैं दसना तो फिर से गत्ते की देन तू मैं झूठ मारे अब मैं बोल आया मलंगी मलंगी भाई क्यों परेशान होता है बताइनु की ये डूगा मेरी गाल तो सुनो उन्हें परेशान हो सी अब मैं नु देख के इस वास्ते मैं नु जल्दी दसो तू मैं आई तेन बोंग बटना है ओ 1000 रुपया जड़ी गवा ढणो से मंगया है मेरे को तो मैं उन उदो लाए के दे छड्या आगे पिया जी मैं गोए ले जिंदगी तो मैंने झूठ नहीं मारे जिंदगी हूँ मैं तू प्या नहीं मैं गवा देने दिते सच्ची मैंने दस चा मैं तेरे नाल ओ कार करनी जी सांगरिया गो नाल की आई गवा देने दिते नहीं जी हाँ गवा देने जी हाँ मैं उन्हें पता करेगा गवा तेरे मुंह तो मरे सालू था मैं दिते जो तू तो मारे ले आ जिंदगी दे वही तो रात तक कभी नहीं चाया मैं जरूर आता है की जरूरत आई तेन मैं कितने तो दिन में आ मेरी माँ मैंने माफी दे मेरी वजह से ताड़ी बेइज्जती हुई है मेरी बलाड की दवाई मुक्की हुई है तो मैं दस 2000 रुपया लाना मैनू लगा और ला के मैं दवाइया ला ली तो तू खुश हो जैसे मैं चंगा कित टाइम की दवाई ली जिसल मैं ला के आँदी पी आना चूहर ने दुआ अलताफ दा उस इस पर गिरबान पद्दे होया 1000 रुपये दे पिछे ओ 1000 रुपया मैं उंच दिता मैं कहा चलो मोड़ में जोड़ के 1000 तो उंच दे सो चलो ये तभी राज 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 जास मैंने ना ही पता कहा 1000 रुपये दे पिछे तो सी मैं ते आप चाहिए सो तेरे कार दे वेच मैं वजाई का शने तेरी हर शाये जिवे सोए दे वे दागा पाक रखी ना मैं जोड़ के रखी
झूठ मारन दी कोई लोड़ आई मेरे अगू? मैं पता है तुसी कामड़े च खलोते ओदे हत्थे पाजा इस वास्ते मैं चुप होके ते जान के आती रही हूं। क्यों तो झूठ मारे मेरे अगू? परजाई तलवारी किधर? तलवारी बाहर है। चल चुप कर हूं। बस कर भरजाई भरजाई बस कर बस कर बस कर। बुलंदी थी चाल अं जो मैंने चुप कर जा पिरा ना लेना गल की कोई नहीं सू मारिया मैनू मैं अपनी तबीयत खराब हो वैनी तुहानू पता भी बस करो ना तुसी कुछ नहीं कह रहे मैं ओदी समाणी ओ ता मेरे ते पूरा हक के आ मज्जी मता इनू वड़ दईयां हां तुहानू इतना दुख लगता ना जल तुसी कही जे अगे हुण तक कही ने ना कीती सोहणी जिंदगी गुजार आंदी ने ते अमीना ताली गल अली खान सवाणी दा वी आख के मेरा मांगा मेरी भी गलती है पुछिया मैं साफ दस छुड़े नहीं तो मैंने कुछ ज्यादा तो नहीं पहली गलती मेरी है क्योंकि मैं जो उसने झूठ बोला अली खान परजाई मैं सारे तो निक्का तू सा मेनू मावा अरपा लै जितना मेनू तुहाडा दुख है ना शायद इतना किसी ने भी ना हो अली खान मेरी गल सुन ये करम जग जा चल चल तू सीना परेशान हो वो मेरा घर वाला उन्हें मेरी तकलीफ है क्यों नहीं अलिया तू सी इंज करके मेनू शर्मिंदा ना करो रब दी नजरां दे विच तू मेरा घर वाला है मेरा मजाज ही खुदा है तो मेरा कोई हक नहीं बनता तेरे को हाथ जुड़ा के माफिया मंगावन का पर इतनी गल एक याद रखे है मेरी मैं इस घर वास्ते कोई अच्छा ही करे बुरा नहीं करेंगी थोड़ा जहा मेरे ते तबार रख लो तो थोड़ा जहा जहन च रखो कि मैं वड्डी भरजाई हाँ तो मैं सब समेट के बैठी हूँ बिल्कुल इन्हीं गल आई है मैंने माफ कर दी मैं गलत है मेरे ते भरजाई आ दोधी दे दे 5000 रुपया दूध दा ते तू अला फाट ला 5000 उठे मेरी भैन नु मारे ही ना आ 5000 फाट ला चल ना पा नहीं तू सी रख लो को ले ले तो कोई जरूरत हो सी तू सी भी ता आज पूछ दे पया वरना तू सदा दुए त्रिए दे ना ना ही कोई ना ले आ 1000 रुपया उदो लेना बस दसियो ते मैं लगी गई हूं मेनू आज लोड दवाइयां दी मैं ओ लाए बैठी हूं तू परेशान ना होवो हुन तू सा दवाइयां लाए आंदियां बस मेनू पछतावा होया आ मोढे ते रखी करो ते तोडे मोढे ते सज दी है मेनू पछतावा होया पछतावा बड़ा बड़ा वड्डा होया तो मैं तो सवाणी है
ਅੱਜ ਪਤਾ ਤਾਂ ਲੱਗ ਗਿਆ ਨਾ ਕਿ ਮੈਂ ਤੁਹਾਡੀ ਸਮਾਣੀ ਆ, ਤੁਸੀਂ ਹੱਥ ਵੀ ਮਾਰ ਲਈ। ਪਰ ਅੱਜ ਤੋਂ ਬਾਅਦ ਨਾ ਹੱਥ ਇਸ ਮਾਰ ਲਿਆ, ਸਾਡੀ ਸਹਿਰ ਮੌਜੂਦੀ ਜੀ ਦੇ ਵਿੱਚ ਅਸੀਂ ਵਧੇ ਹੁੰਦੇ ਨਾ, ਅਸੀਂ ਭੁੱਲ ਜਾ ਗਿਆ ਵੀ ਸਾਡਾ ਫਿਰਾਂ ਹੈ ਤੂੰ। ਨਾ ਤੱਲੂ, ਚੁੱਪ ਕਰ ਕੁੱਤੇ ਆ, ਇਹ ਗੱਲ ਮੈਂ ਕਦੀ ਵੀ ਨਾ ਮੰਨਸਾ ਤੇਰੀ। ਤੈਨੂੰ ਤੇ ਮਾਰਿਆ ਤੇ ਨਾ ਮੈਨੂੰ ਇਹ ਗੱਲ ਤੁਹਾਡੀ ਪਸੰਦ ਹੈ, ਮੇਰੇ ਘਰ ਵਾਲੇ ਦੇ ਬਾਰੇ ਇਸ ਤਰ੍ਹਾਂ ਦੇ ਮੂੰਹ ਚੋਂ ਅਲਫਾਜ਼ ਨਹੀਂ ਕੱਢਣੇ। ਕੋਈ ਨਹੀਂ ਮੇਰੇ ਨਿੱਕਾ, ਇਹ ਨਿੱਕਾ ਵਿਰਾਜ ਮੈਨੂੰ ਭੋਂ ਪਿਆ, ਕੁਝ ਵੀ ਹੋ ਜਾਵੇ ਉਹ ਮੈਨੂੰ ਕੋ ਸੱਟੇ ਉਹਦਾ ਹੱਕ ਕੇ ਮੈਂ ਉਹਦੀ ਸਮਾਣੀ ਆ। ਮੋਟ ਰੋਸਤੇ ਤਾਂ ਨਾ ਜਾਸੇ, ਨਹੀਂ ਰੋਸ ਕੇ ਜਾ, ਨੂੰ ਨਾ ਦੱਸੇ ਸੇ, ਨਾ ਦੱਸੇ ਸਾਂ। ਓਏ ਕੋ ਤੇਰੀ ਸਮਾਣੀ ਹੈ, ਓ ਕੋ ਤੇਰੀ ਸਮਾਣੀ ਹੈ। ਕਦੀ ਵੀ ਨਾ ਸੋਚਿਆ ਕਿ ਮੇਰੇ ਮਰਨ ਦੇ ਬਾਰੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ ਸੋ ਤਾਂ ਮੈਂ ਬਰਦਾਸ਼ਤ ਕਰੇ ਸਾਂ। ਮੈਂ ਤੁਹਾਡੇ ਨਾਲ ਆਪ ਰੋਸ ਜਾ ਸਾਂ ਅਗਰ ਮੇਰੇ ਮਰਦ ਦੇ ਬਾਰੇ ਇਸ ਤਰ੍ਹਾਂ ਦੀ ਗੱਲ ਨਾ ਕਰੇ। ਅਸੀਂ ਸਦੀ ਵੀ ਨਹੀਂ ਤਰੰਦ, ਸਾਨੂੰ ਮਾਫੀ ਦੇ ਦੇ। ਮਾਫੀ ਸਾਨੂੰ, ਮਾਫੀ ਤੂੰ ਨਾ ਰੋਸ, ਅੰਨੀਆਂ ਮੈਨੂੰ ਮਾਫੀ ਦੇ। ਆ ਵੇਖ ਗੁੱਡੇ ਗੁੱਡੇ ਦੀ ਲੜਾਈ ਹੈ, ਉਹ ਵੇਖ ਲੋ। ਮੇਰੀ ਤਾਂ ਅੱਲਾ ਦੀ ਜ਼ਾਤ ਅੱਗੇ ਦੁਆ ਹੈ ਕਿ ਅੱਲਾ ਪਾਕ ਇਹਨਾਂ ਸਾਹਿਬੇ ਔਲਾਦ ਕਰੇ ਤੇ ਇੰਨੇ ਯਾਰ ਮੇਰਾ ਇਹ ਘਰ ਜਿਹੜਾ ਨਾ ਇਹ ਹੱਸਦਾ ਵਸਦਾ ਰਹੇ। ਇੰਨੇ ਯਾਰ ਆ 5000 ਰੁਪਇਆ ਦੇ ਵੀ ਦਲ ਯਾਦ ਆ ਦੇ ਦੇ ਤਾਂ ਸਹੀ ਨਿੰਮੂ ਸੰਦਾ ਬਾਲੀ ਆਥੇ ਤਾਂ ਸੋਨੇ ਦੀ ਚੂਸਣੀ ਬਣਵਾ ਲਵਾਂ, ਸੋਨਾ ਮੰਦਾ ਆਉਂਦਾ ਜਾਂਦਾ। ਤੂੰ ਪਹਿਲਾ ਪੁੱਤ ਤੂੰ ਜੰਮਣ ਲੱਗਾ ਹੁਣ ਆਵਾਜ਼ ਛੁਆਈ ਆਏ ਬਾ ਮੈਂ ਕਰ ਨਹੀਂ ਜੰਮਦਾ ਮਗਾ ਕਿਉਂ ਮੈਂ ਬਾਈ ਨੂੰ ਜੋ ਥੋਤੀ ਨਾ ਲੱਤ ਕੀ ਹਾਲਾਤ ਖਰਾਬ ਹੈ ਮਸ਼ਨਖ ਦੀ ਕਾਟ ਬਣਵਾ ਤੇ ਬਲਾ ਸੁਦਾ ਦੇ ਮੈਨੂੰ ਤਾਂ ਅੱਬਾ ਦੱਸੇਂਦਾ ਮਰਨ ਤੋਂ ਪਹਿਲੇ ਅੱਲਾ ਜੰਨਤ ਨਸੀਬ ਤਰੋ ਹਿੱਤੇ ਮੈਂ ਉਹਦੀ ਬਾਂਹ ਤੇ ਸੁੱਤਾ ਪਿਆ ਤੇ ਹਿੱਤ ਦਾਈ ਲੱਦੀ ਤੇ ਉਹ ਇੰਨੀ ਠਰੇਂਦੀ ਜਾਵੇ ਇੰਨੀ ਟਰ ਤੇ ਟੁਰੀ ਹੋਈ ਇੰਨੀ ਠਰ ਤੇ ਤੇ ਮੈਂ ਆਥੇ ਅੱਬਾ ਇਹ ਦਾਈ ਤਾਂ ਸਾਡੀ ਦਵਾ ਠੇਣ ਨਹੀਂ ਤੇ ਇਹ ਸ਼ੋਦੀ ਜਮਾਂਦਰੂ ਇੰਨੀ ਨੁੱਤੀ ਬਣਿਆ ਅੱਬਾ ਤਾਂ ਮੇਰੇ ਮੂੰਹ ਵੱਲ ਵੇਂਦਾ ਰਿਹਾ ਵੇਂਦਰ ਹਿੱਤੇ ਵਾਰੀ ਆਂਦਾ ਲੈ ਥਲਾਨਾ ਤੇ ਚੜੇ ਮੈਂ ਮੂੰਹ ਵਾਲਾ ਤਾਲਿਆ ਥੱਥ ਲਿਆ ਉਹ ਮੈਂ ਇੱਥੇ ਦਾਈ ਦੀ ਦਾਲ ਤੇ ਤੂੰ ਮੈਨੂੰ ਕਿਉਂ ਪੈ ਮਰੇ ਨਾ ਉਸ ਤੇ ਸ਼ੋ ਦੀ ਛੈਰੀ ਮੇਰੀ ਆ ਮੰਜੀ ਦੇ ਉੱਤੇ ਸੁੱਠੇ ਆ ਕਿਵੇਂ ਸੁੱਠੇ ਹੋ ਤਾਂ ਠੋਤੀ ਲੱਤ ਦਾਈ ਡੱਠੀਆਂ ਦੀ ਲੱਤ ਵਾਜ ਦੇ ਉਸ ਦੇ ਤੋਂ ਪਿੱਛੇ ਮੈਨੂੰ ਜਿੱਥੇ ਤਥਰੇ ਮੈਂ ਨਾ ਬਿਸਮਿਲਲਾ ਤਰਾਂ ਜੇ ਟਾਈਮ ਲੱਦੇ ਤਾਂ ਇਹਦਾ ਡਰਾਮੇ ਅੱਜ ਕਰ ਲੋ ਡਰਾਮੇ ਅੱਜ ਕਰ ਲੋ ਉਹ ਨਾਲੇ ਅੱਛਾ ਵੱਡਾ ਬਾਹੂ ਲਾ ਕੇ ਸਾਇਆ ਹੁਣ ਮੇਰੀ ਸੁਣੋ ਮੈਂ ਪਿਆ ਨਾ ਭਈ ਮੈਨੂੰ ਤਾਂ ਹਲੇ ਲੋੜ ਕਾਹ ਨਹੀਂ ਬਾਲਾਂ ਦੀ ਕਿਉਂਕਿ ਉਹਨਾਂ ਭਾਈ ਮੇਰੇ ਠੋਠ ਹੋ ਜਾ ਖੋ ਲੈਣੀ ਜਿਹੜੀ ਵਰਜਾਈ ਮੈਨੂੰ ਪਿਆਰ ਕਰਦੀ ਨਾ ਇਸ ਭਾਈ ਸਾਡੇ ਬਾਲਣ ਸ਼ੁਰੂ ਕਰਨ ਅੱਲਾ ਤੁਹਾਡੀ ਜ਼ਿੰਦਗੀ ਕਰੇ ਤੇ ਸ਼ਾਲਾ ਜੀ ਨੇ ਹੁਣ ਕੋ ਰਬਾ ਜਾ ਤੋ ਧੰਦਾ ਦੇ ਚੜੀਏ ਇਹ ਤੁਹਾਡੀ ਮਾਂ ਕੋੰਜ ਲਾ ਕੋੰਜ ਲਾ ਬਿਲਕੁਲ ਅੱਲਾ ਪਾਕ ਦੀ ਜ਼ਿੰਦਗੀ ਕਰੇ ਤੇ ਮੇਰੀ ਔਰਤ ਤੇ ਬੜੀ ਅੱਛੀ ਔਰਤ ਹੈ ਤੇ ਮੈਂ ਬਾਈ ਗੱਲ ਤਾਂ ਕੌੜੀ ਘਰ ਬੈਠਾ ਬਾਹਰ ਚਾਹ ਪੀ ਰੋਣ ਲੱਗ ਗਏ ਮੈਂ ਮੂੰਹ ਵੱਲ ਵੇਖਾ ਬੱਚਿਆਂ ਵਖਰਿਆਂ ਕਰ ਛੋੜ ਅੱਲਾ ਖੈਰ ਕਰੇ ਕਿਉਂ ਇਹ ਗੱਲ ਕਿਉਂ ਕਰੇਂਦੇ ਉਹ ਬਖਰੇਮ ਇਹ ਕੋ ਨਵੀਂ ਗੱਲ ਨੇ ਕਰਮਾ ਲਈ ਏ ਅੱਛਾ ਹਰ ਕੋਈ ਵਕ ਇਹ ਪੈਰਾਂ ਆਪਣੇ ਤੇ ਖੜੇ ਹੋ ਜਾਸੇ ਨਨ ਵਖਰਾ ਕਰ ਦੇਵਾ ਨਾ ਇਹ ਆਪਣੇ ਪੈਰਾਂ ਤੇ ਆਪ ਖੜੇ ਹੋ ਜਾਸੇ ਪੰਜ ਮਾਨੂਰ ਤੇ ਸਲਵਾ ਦੂਏ ਦੀ ਹੋਈ ਏ ਲੜਾਈ ਵੀ ਮਲੰਗੀ ਦੀ ਅੱਗੇ ਇਸ ਬਾਰੇ ਅੱਛਾ ਅਗਲੇ ਦਿਨ ਵੀ ਲੜਦੇ ਪਿਆਨ ਵੀ ਉਹ ਵਾਦੀਆ ਸਾਰੀ ਜ਼ਿੰਦਗੀ ਮੈਂ ਕਿਵੇਂ ਮਤਲਬ ਲਾਇ ਕੇ ਖਾਂਦੀ ਰਵਾਂ ਤੇ ਤੁਹਾਡੇ ਨਾਲ ਮੈਂ ਵੀ ਅੱਜ ਇਹ ਗੱਲ ਕਰਨੀ ਹਾਈ ਬਈ ਇਹਨਾਂ ਨੂੰ ਆਖਿਆ ਕਰੋ ਵੀ ਥੋੜ੍ਹੇ ਪੈਸੇ ਮਹਿੰਚਾ ਦਿੱਤੇ ਕਰੇ ਨਾ ਆਪਣੀਆਂ ਸਵਾਣੀਆਂ ਨੂੰ ਆਪ ਖਰਚਾ ਦਿੱਤਾ ਕਰੇ ਤੇ ਤੁਸਾਂ ਬੜੀ ਸੋਹਣੀ ਇਹ ਗੱਲ ਕਰ ਛੱਡੀਏ ਅੱਜ ਸਾਰੇ ਸ਼ਾਮ ਇਕੱਠੇ ਹੋਸੇ ਨਾ ਇਹਨਾਂ ਨੂੰ ਵਖਰਾ ਤੇ ਉਥਾਂ ਇਹਨਾਂ ਦੇ ਨਾਲ ਮੈਂ ਗੱਲ ਕਰੇ ਸਾਂ ਵੀ ਹਰ ਬੰਦਾ ਆਪਣਾ ਆਪਣਾ ਚੁੱਲ੍ਹਾ ਬਣਾ ਕੇ ਆਪਣਾ ਸੰਭਾਲੇ ਹਵੇਲੀ ਹੀ ਅਰਾਸੀ ਆਪਣੇ ਆਪਣੇ ਘਰ ਦੇ ਵਿੱਚ ਕੋਈ ਮਰਸੀ ਨਾ ਜਾਂ ਕੋਈ ਸ਼ਾਦੀ ਹੈ ਬਾਜੀ ਹਿੱਕੇ ਪਿਓ ਦੇ ਨਾਂ ਦੀ ਗਤੀ ਸੀ ਕੋਈ ਵੱਖਰੀ ਬਾਜੀ ਨਾ ਗਤੇ ਸੀ ਲੇਕਿਨ ਚੁੱਲ੍ਹੇ ਆਪਣੇ ਬੇਸ਼ੱਕ ਵੱਖਰੇ ਕਿਉਂਕਿ ਹਰ ਸਵਾਣੀ ਦਾ ਸ਼ੌਕ ਹੁੰਦਾ ਮੇਰੇ ਮਰਦ ਦੀ ਕਮਾਈ ਹੋਵੇ ਤੇ ਮੈਂ ਖਾਵਾਂ ਕਿਉਂ ਕਿਸੇ ਦੇ ਦਿਲ ਲਿਖ ਜਾਵੇ ਬਈ ਮੈਨੂੰ ਪੈਸੇ ਨਹੀਂ ਦਿੰਦਾ ਤੇ ਵਰਜਾਈ ਨੂੰ ਦਿੰਦੇ ਨੇ ਪੈਸੇ ਕਿਉਂ ਜਾਵੇ ਜੀ ਆ ਮੈਂ ਇਹ ਗੱਲ ਤੁਹਾਡੇ ਨਾਲ ਕਰਨੀ ਆ ਚਲੋ ਅੱਛਾ ਫੈਸਲਾ ਤੁਸੀਂ ਕੀਤਾ ਹਾਂ ਬਸ ਤੇ ਇਹ ਸ਼ਾਮੀ ਤੁਸੀਂ ਆਪ ਸਾਰੇ ਬਿਰਾਵਨ ਬਹਾ ਕੇ ਵਰਜਾਈ ਨੂੰ ਬਹਾ ਕੇ ਜੀ ਆ
ਜਿਹੜੀ ਸ਼ਾਇ ਉਹ ਲੈਣਾ ਚਾਹੁੰਦੇ ਨੇ ਲੈ ਜਾਵੇ, ਜਿਹੜੀ ਜਿਹੜੀ ਮੱਝ ਛੋੜਨਾ ਚਾਹੁੰਦੇ ਨੇ ਛੋੜ ਲਵੇ। ਮੈਨੂੰ ਆਪਣੇ ਦੇਰਾਂ ਤੋਂ ਆਪਣੀਆਂ ਦਿਰਾਣੀਆਂ ਤੋਂ ਵੱਧ ਕਸ਼ ਵਿਕਾਈ ਨੇ, ਮੈਨੂੰ ਕਿਸੇ ਸ਼ਾਇਦ ਦੀ ਕਾ ਨਹੀਂ ਲੋੜ। ਅੱਲਾ ਤੁਹਾਡੀ ਜ਼ਿੰਦਗੀ ਕਰੇ ਤੇ ਅੱਲਾ ਦੀ ਜ਼ਾਤ ਤੁਹਾਡਾ ਸਾਇਆ ਹਮੇਸ਼ਾ ਮੇਰੇ ਨਾਲ ਕਾਇਮ ਰੱਖੇ, ਮੈਨੂੰ ਕਿਸੇ ਸ਼ਾਇਦ ਦੀ ਲੋੜ ਕਾਈ ਨਹੀਂ, ਬਸ ਇਹ ਖੁਸ਼ ਰਵੇ। ਚਲੋ ਮੈਂ ਮੁੜ ਪੱਠੇ ਕੁਤਰ ਲਵਾਂ, ਇੱਧਰ ਤੱਕ ਉਹ ਵੀ ਸਾਰੇ ਆ ਜਾਂਦੇ ਨੇ ਤੇ ਮੁੜ ਬਾਹ ਕੇ ਸਾਰੇ ਕਰ ਲੈਂਦੇ ਹਾਂ। ਮਲੰਗੀ ਨੂੰ ਹਿੱਸਾ ਗੱਠ ਮਿਲਣਾ ਤੇ ਹੈ, ਪਤਾ ਨਹੀਂ ਕੀ ਬਲਾ ਦਾ ਮਾਰੇ ਹੋਏ। ਸ਼ਹਿਰ ਲੈ ਕੇ ਵਗ ਜਾਵਾਂ, ਕਿਉਂਕਿ ਮੈਥੋਂ ਹੁਣ ਡੰਗਰਾਂ ਦੀ ਨਹੀਂ ਆਉਂਦੀ। ਗੱਲ ਤੇ ਤੂੰ ਸਹੀ ਕਰੇਂਦੀ ਵੀ ਮੇਰੇ ਦਿਲ ਦੀ ਤੂੰ ਅੱਜ ਗੱਲ ਕੀਤੀ ਹੈ। ਮੈਂ ਤੇ ਆ ਪੱਕੀ ਪਈ ਨਾ ਮਾਨੂਰ ਕਰਦੀ ਹੈ ਨਾ ਵਰਜਾਈ ਕਰਦੀ ਹੈ, ਗੋਹਾ ਚਾ ਚਾ ਕੇ ਮੈਂ ਤੇ ਥੱਕ ਗਏ, ਹੱਥਾਂ 'ਚ ਬੋ ਆਉਂਦੀ ਹੈ। ਅਸਾਂ ਨਿੱਕੀਆਂ ਨਾ ਤਾਂ ਪਰ ਬੇਟਾ ਜੱਤੀ ਥਲੀਓ ਸਾਰਾ ਥੇ ਸੁਣਦਾ ਪਿਆ ਤੇ ਰੋਲਾ ਹੈ। ਹਾਨੀ ਤੂੰ ਤੇ ਬੇਟਾ ਜੱਤੀ ਥਲੀ ਜੇ ਵਰਜਾਈ ਸੁਣ ਲਿਆ ਤਾਂ ਮੋੜ ਸੁਣ ਲਵੇ ਮੂੰਹ ਦੇ ਉੱਤੇ ਮੈਂ ਲੁੱਠਾ ਮਰਸਾਂ ਸੁਣ ਲੈ। ਅਯੋ ਜੇ ਬਦਤਮੀਜ਼ੀ ਤੇ ਲਫ਼ਜ਼ ਦੇ ਬਾਰੇ ਨਾ ਬੋਲੀ ਪਈ, ਮੈਂ ਹੁਣੇ ਧਰੂ ਛੱਡ ਛੱਡਦਾ। ਵਾਹ ਵੀ ਵਾਹ, ਹੁਣ ਆ ਤੁਹਾਨੂੰ ਚੰਗੀ ਲੱਗਦੀ ਹੈ ਤੇ ਮੈਂ ਤੁਹਾਡੀ ਬੀਵੀ ਹਾਂ ਤੇ ਮੈਂ ਵੀ ਤੁਹਾਨੂੰ ਚੰਗੀ ਲੱਗਦੀ ਹਾਂ। ਚੁੱਪ ਚੁੱਪ ਤਾਰ ਵੱਡੀ ਵਰਜਾਈ ਹੈ ਸਾਡੀ, ਉਹ ਸੁਣਨ ਨਾ ਲੱਗੀ। ਕੀ ਹੋ ਗਿਆ ਨੇ ਕਿ ਆ ਖੜਕਾਰ ਗੱਤੀ ਖਲੋਤੀ ਇਹਨੂੰ ਸਮਝਾ, ਵੱਡੀ ਵਰਜਾਈ ਦੇ ਖਿਲਾਫ ਗੱਲਾਂ ਤੇ ਰਹਿੰਦੀ ਫਿਰ ਸਾਡੀ ਮਾਂ ਹੈ। ਅਬੂਸ਼ਰਾ ਕੀ ਹੋਇਆ, ਮੇਰੀ ਗੱਲ ਸੁਣ ਲੈ ਮਨੂਰ। ਹਾਂ ਮੈਂ ਆ ਥੱਕੀ ਪਈ ਆ, ਮੇਰੇ ਕੋਲ ਅੱਗੋ ਇਤੇ ਆ ਘਰ ਦਾ ਕੰਮ ਨਹੀਂ ਹੁੰਦਾ, ਮੇਰਾ ਦਿਲ ਕਰਦਾ ਆਈ ਨਾ ਦੀ ਬਾਹ ਫੱਦਾ ਤੇ ਸ਼ਹਿਰ ਵਗ ਜਾਵਾਂ। ਉਹ ਬੁਸ਼ਰਾਈਓ ਦੀ ਗੱਲ ਨਾ ਪਈ ਕਰੀ, ਵੱਡੀ ਵਰਜਾਈ ਨਹੀਂ ਆ ਬਿਆਹ ਨੂੰ ਪਤਾ ਲੱਗ ਪਾ ਕਰ ਵਰਜਾਈ ਮੈਂ ਤੇ ਹੁਣ ਰਹਿੰਦਾ ਤਾਂ ਹੁਣੇ ਨਿਚਲ ਜਾ, ਮੇਰੀ ਵਰਜਾਈ ਦੇ ਬਾਰੇ ਗੱਲ ਨਾ ਕਰੀ ਪਈ। ਚਾ ਚਾ ਚਪੜੇ ਨਿਚਲ, ਹੁਣੇ ਨਿਚਲ, ਬਹਾ ਹੋ ਜਾ। ਤੂੰ ਵੀ ਸੁਣ ਲਾ, ਮਤਾਂ ਅਲੀ ਨੂੰ ਇਹ ਗੱਲ ਬਾਤ ਦੱਸੇ, ਲੇਕਿਨ ਵਰਜਾਈ ਦੇ ਖਿਲਾਫ ਅਸੀਂ ਦਲ ਹਿੱਤ ਵੀ ਨਹੀਂ ਬਰਦਾਸ਼ਤ ਕਰ ਸਕਦੇ। ਪਾਗਲ ਤਾਂ ਨਹੀਂ ਹੋਗੀ ਪਰ ਨਹੀਂ ਕਿ ਅਸਾਂ ਇੱਥੇ ਆਈ ਹੋਈਆਂ ਤੇ ਸ਼ਹਿਰ ਅਜੇ ਸਕੀ ਕਰਨ ਜਾਵਣਾ ਹੈ। ਮੈਨੂੰ ਕੋਈ ਨਹੀਂ ਪਤਾ ਮੇਰੇ ਕੋਲੇ ਪੱਠੇ ਭਾੜੇ ਦੀ ਨਹੀਂ ਆਉਂਦੀ। ਕੀ ਤਮਾਸ਼ਾ ਬਣਿਆ ਹੋਇਆ ਇੱਥੇ ਹੁਣ? ਸਮਾਣੀ ਤੇਰੀ ਪੱਠੇ ਭਾੜੇ ਦੀ ਉਹਦੇ ਕੋਲ ਨਹੀਂ ਆਉਂਦੀ, ਉਹਦੇ ਨਾਲ ਸ਼ਹਿਰ ਵੰਨ। ਆ ਵੀ ਅਲੀ ਮੈਂ ਸਵੇਰ ਨਾਲ ਪੱਠੇ ਵਾਢ ਕੇ ਆਈਆਂ ਸਾਰੇ ਨੇ ਟੋਕ ਤੇ ਪਾ ਛੱਡੇ। ਨਹੀਂ ਇਹ ਘਰ ਕੰਮ ਕਦੀ ਨਹੀਂ ਕੀਤਾ ਤੁਸੀਂ, ਹੈ ਇੱਥੇ ਜੋ ਡਰਾਮਾ ਬਣਾਈ ਖਲੋਤੀ ਹੋ। ਘਰ ਚ ਤਾਂ ਕਿਹੜੇ ਪੱਠੇ ਬਠੇਂਦੀਆਂ ਰਹੀਆਂ, ਕਿਹੜੇ ਗੂਹੇ ਤਾਂ ਪੈਂਦੇ ਰਹੀਆਂ। ਹਾਂ ਮੈਨੂੰ ਪਤਾ ਤੁਹਾਨੂੰ ਫੁੰਮਣ ਵਾਲੇ ਬੈਠ ਤੇ ਬਹਾ ਕੇ ਖਵਾਈਂਦੇ ਆ ਨਾ। ਉਹ ਤੂੰ ਮੇਰੇ ਸਾਹਮਣੇ ਗੱਲਾਂ ਨਾ ਕਰ, ਮੈਂ ਤੇ ਕਾਇਦਾ ਨਹੀਂ ਨਹੀਂ ਤਮਾਸ਼ਾ ਬਣਿਆ ਤੁਹਾਡਾ। ਉਹ ਤੂੰ ਸ਼ੁਰੂ ਮੈਂ ਤਾਂ ਦੱਸੋ ਤੂੰ ਸ਼ੁਰੂ ਮੈਂ ਤੇ ਯਾਰ ਹਲਾਂਗੀ ਛੱਡ ਦੇ ਯਾਰ ਅੱਜ ਕੱਲ ਬੋ ਛੋੜ ਦੇ ਆਪਣਾ ਬੰਦੇ ਦਾ ਤੇ ਮੈਂ ਅੱਗਾ ਮੇਰੀ ਫਰਜਾਈ ਦੀ ਬਰੂ ਕਾਇਦਾ ਕਰ ਖੜੀ ਛੋੜ ਆਪਣਾ ਛੱਡ ਯਾਰ ਕਿਹੜਾ ਕੰਮ ਬਰਜਾਈ ਉਹਦੇ ਲਾ ਜਾ ਤੁਸੀਂ ਸਾਰੀ ਗੱਲ ਕੀਤੀ ਕਿਉਂਕਿ ਤੁਸੀਂ ਜੋ ਫੈਸਲਾ ਲਿਆ ਸਹੀ ਲਿਆ ਤੇ ਉਹ ਲੜ ਲੜ ਕੇ ਤਮਾਸ਼ਾ ਕੀਤੀ ਖਲੋਤੇ ਨੇ। ਬਿਹਤਰ ਹੈ ਤੁਸੀਂ ਅੱਜ ਸਾਰਿਆਂ ਨੂੰ ਨਾ ਇਹ ਅੱਜ ਵੰਡ ਕੇ ਦਿਓ ਚਾ। ਮੈਂ ਨਹੀਂ ਚਾਹੁੰਦੀ ਇਹ ਇੱਕ ਦੂਜੇ ਤੋਂ ਤਲਾਕ ਹੋਵੇ ਨੇ ਇਸ ਘਰ ਇਸ ਖਾਨਦਾਨ ਦੇ ਵਿੱਚ, ਉਸ ਤੋਂ ਬਿਹਤਰ ਹੈ ਕਿ ਤੁਸੀਂ ਵੰਡ ਛੋੜੋ ਹਰ ਚੀਜ਼। ਆਪਾਂ ਤਾਂ ਲੜਨ ਦੀ ਨਾ ਲੋੜ ਆਈ, ਮੈਨੂੰ ਸਮਝ ਆ ਗਈ ਹੈ ਕਿ ਬੱਚੇ ਤਾਂ ਭਾਵੇਂ ਜਿਹੜੇ ਫਰਜਾਈ ਮੇਰੀ ਗੱਲ ਸੁਣਨਾ, ਹੁਣ ਮੈਂ ਇਸ ਘਰ 'ਚ ਨਹੀਂ ਰਹਿ ਸਕਦੀ, ਮੈਂ ਆਪਣੇ ਕੱਪੜੇ ਜਾ ਚਾਹ ਕੇ ਨਾ ਤੇ ਮੈਂ ਆਪਣੇ ਪੇਕਿਆਂ ਤੋਂ ਜਾਂਦੀ। ਚੁੱਪ ਕਰ, ਇੱਥੇ ਆ ਜਾ, ਇੱਥੇ ਆ, ਚੱਲ ਚੁੱਪ ਕਰਕੇ ਬਹਿ ਜਾ, ਇੱਥੇ ਬਹਿ, ਚੁੱਪ ਕਰ। ਆਂਦੇ ਪੈਣ ਸਾਰੇ ਦੂਏ ਕਿਦੇ ਆਂਦੇ ਪੈਣ ਮੇਰਾ ਕੀ ਕਸੂਰ ਆਈ? ਇਹ ਮੇਰੇ ਘਰ ਚ ਇਤਨੀਆਂ ਲੜਾਈਆਂ ਹੀ ਪਵਣ ਲੱਗ ਗਈਆਂ, ਫਲਾਣੇ ਚਾਹ ਕੇ ਮਾਰਿਆ, ਇਹ ਕੀਤਾ ਉਹ ਕੀਤਾ, ਮੇਰੇ ਕੰਨਾਂ ਤਾਂ ਹੁਣ ਤਾਂ ਕਾਇ ਨਹੀਂ ਆਪਣੀ। ਜਿਹੜੀ ਤੇਰੇ ਡੋਡੇ ਦੇ ਨਾਲ ਹੁਣ ਬੈਠੀ ਆ ਨਾ ਚਾਹ ਤੇ, ਇਸ ਤੇਰੇ ਜ਼ਬਾਨ ਜਿਹੜੀਆਂ ਤਾਂ ਲੱਗ ਗਈਆਂ ਨਾ। ਨਹੀਂ ਕੋਈ ਸਾਥ ਨਹੀਂ ਅਲੀ ਖਾਨ, ਇੱਧੇ ਆਵੇਂ ਨਾ ਮਲੰਗੀ, ਇੱਧੇ ਆ, ਇੱਥੇ ਆ ਬਾਓ। ਇੱਕ ਗੱਲ ਦਾ ਤਾਂ ਅੱਜ ਮੈਨੂੰ ਪਤਾ ਲੱਗ ਗਿਆ ਕਿ ਮੈਂ ਤੁਹਾਡੀ ਮਾਂ ਨਹੀਂ, ਮੈਂ ਵਾਕਈ ਵਰਜਾਈ ਹਾਂ। ਕਿਉਂ ਤਾਂ ਇੱਥੇ ਹੀ? ਕਿਉਂਕਿ ਅਗਰ ਮਾਂ ਆਉਂਦੀ ਨਾ ਤਾਂ ਮੈਂ ਤੈਨੂੰ 20 ਵਾਰੀ ਆਖਿਆ ਕਿ ਔਰਤ ਤੇ ਹੱਥ ਨਹੀਂ ਚਵੀਂਦਾ, ਤੂੰ ਮੁੜ ਵਿੱਚ ਆਇਆ। ਉਹ ਗੱਲਾਂ ਇਹਨਾਂ ਨੂੰ ਸਮਝਾਉਣ ਦੀ ਨਹੀਂ ਕਰੇਂਦੀ ਪਈ,
ਮੇਰੀ ਮਾਂ ਤੇ ਉਹ ਸ਼ੁਰੂ ਹੋਈ ਖਲੋਤੀ ਹੈ ਅੱਛਾ ਅੱਜ ਸਾਰੇ ਫੈਸਲੇ ਹੋ ਜਸਨ ਮੈਂ ਜੋ ਕੁਝ ਸੁਣਿਆ ਵੇਖਿਆ ਮੈਂ ਤੁਹਾਡੇ ਵੀਰਾਂ ਸਾਰੀ ਗੱਲ ਕਰ ਛੱਡੀ ਹੈ ਤੁਸੀਂ ਹੁਣ ਦੱਸੋ ਮੁਕਾਓ ਜਿਹੜੀ ਗੱਲ ਸਭ ਤੋਂ ਪਹਿਲੇ ਤੇ ਗੱਲ ਹੈ ਅੱਜ ਤੋਂ ਬਾਅਦ ਕਿਸੇ ਆਪਣੀ ਸਵਾਣੀ ਤੇ ਹੱਥ ਚਾਇਆ ਤੇ ਮੈਂ ਤੇ ਬੁਰਾ ਕੋਈ ਨਹੀਂ ਦੂਸਰੀ ਗੱਲ ਹੈ ਉਹ ਕੁੱਤੇ ਹੋ ਮੈਨੂੰ ਤਾਂ ਨਾ ਲਓ ਤੁਸੀਂ ਪੈਸਾ ਵੱਖਰੇ ਹੋਣਾ ਤਾਂ ਵੱਖਰੇ ਹੋਣਾ ਮੈਂ ਤਾਂ ਪਹਿਲੇ ਸੋਚੀ ਬਣਾ ਪਹਿਲੇ ਸੋਚੀ ਬਣਾ ਭਾਈ ਮੈਂ ਕਹਿ ਨਾ ਕਿਹਾ ਹਾਂ ਸਲਮਾ ਅਸੀਂ ਮੈਨੂੰ ਵਰਜਾਈ ਕੋਈ ਨਹੀਂ ਪਤਾ ਮੈਂ ਹੁਣ ਇੱਥੇ ਕੋਈ ਨਹੀਂ ਰਹਿਣਾ ਮੇਰੀ ਗੱਲ ਤਾਂ ਸੁਣ ਲਾ ਮੇਰੇ ਘਰ ਵਾਲੇ ਸਵੇਰ ਹੀ ਮੇਰੇ ਨਾਲ ਗੱਲ ਕੀਤੀ ਆਏ ਇਹਨਾਂ ਸਾਰਿਆਂ ਨੂੰ ਵੱਖਰੇ ਕਰਨ ਅਸੀਂ ਤਾਂ ਸ਼ਾਮ ਦਾ ਇੰਤਜ਼ਾਰ ਕਰੇਂਗੇ ਅਸਾਂ ਕੋਈ ਨਹੀਂ ਵੱਖਰੇ ਨੂੰ ਆਉਣਾ ਤਾਂ ਤੂੰ ਬਗੈਰ ਅਸੀਂ ਨਹੀਂ ਰਹਿ ਸਕਦੇ ਜਾਂ ਜਾਂ ਹੁਣ ਜਾਵੇਂ ਤੁਹਾਡੇ ਓਏ ਤੁਹਾਡੇ ਫਾਰਮ ਜਿਹੜੇ ਤੁਹਾਡੇ ਹਿੱਸੇ ਦੀ ਜ਼ਮੀਨ ਹੈ ਮੱਝੀ ਸੋਨਾ ਚਾਂਦੀ ਠੀਕ ਹੈ ਹਰ ਚੀਜ਼ ਦਾ ਹਿੱਸਾ ਹੈ ਤੁਸੀਂ ਤੂੰ ਆਪਣੇ ਮਰਦ ਨੂੰ ਲੈ ਕੇ ਸ਼ਹਿਰ ਵਗ ਜਾ ਤੂੰ ਵੀ ਮਰਦ ਨੂੰ ਲੈ ਕੇ ਸ਼ਹਿਰ ਵਗ ਜਾ ਤੂੰ ਦਿਲ ਕਰੀ ਆਓ ਮੈਂ ਕੋਈ ਨਹੀਂ ਜਾਵੜਾ ਦਿਲ ਕਰੀ ਤੇ ਜਾ ਕੇ ਉੱਥੇ ਉਹ ਜਿਹੜੇ ਹੈ ਦੂਸਰਾ ਜ਼ਮੀਨ ਉਹਨੂੰ ਸੰਭਾਲ ਲੈ ਜੋ ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਭਾਈ ਦਾਲ ਸੁਣੋ ਮੈਨੂੰ ਤਾਂ ਸ਼ਾਇ ਨਹੀਂ ਚਾਹੀਦੀ ਮੈਨੂੰ ਤੁਸੀਂ ਦੋਵੇਂ ਚਾਹੀਦੇ ਹੋ ਬਸ ਮੈਂ ਤੁਹਾਡੇ ਤੋਂ ਮੇਰਾ ਹੀ ਉਹ ਫੈਸਲਾ ਮੈਨੂੰ ਤੂੰ ਚਾਹੀਦੀ ਜਦੋਂ ਮਰਦ ਸਵਾਣੀ ਨਾਲ ਸ਼ਾਦੀ ਕਰੇਂਦਾ ਹੈ ਨਾ ਉਦੋਂ ਬਹੁਤ ਸਾਰੇ ਵਾਅਦੇ ਕਰੇਂਦਾ ਹੈ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਖੁਸ਼ੀ ਗਮੀ ਹਰ ਵਕਤ ਉਹਦਾ ਸਾਥ ਦੇਵਣ ਦਾ ਵਾਅਦਾ ਕਰੇਂਦਾ ਹੈ ਅੱਜ ਅਗਰ ਤੇਰੀ ਬੀਵੀ ਖੁਸ਼ ਹੈ ਨਾ ਇੱਥੋਂ ਦੂਰ ਲੈ ਜਾ ਕੇ ਤਾਂ ਤੇਰਾ ਉਹਨੂੰ ਵੀ ਖੁਸ਼ ਰੱਖਣਾ ਤੇਰਾ ਹੱਕ ਹੈ ਵਰਜਾਈ ਮੈਨੂੰ ਵੀ ਮਾਫ਼ ਕਰ ਦੇ ਮੈਂ ਮਲੰਗੀ ਨੂੰ ਇੱਕ ਦੋ ਦਫ਼ਾ ਇਹ ਗੱਲ ਕੀਤੀ ਹੈ ਪਰ ਜਿਵੇਂ ਤੁਹਾਡਾ ਪਿਆਰ ਵੇਖਿਆ ਨਾ ਹੁਣ ਮੇਰਾ ਦਿਲ ਕੋਈ ਨਹੀਂ ਕਿੱਥੇ ਜਾਵਣ ਵਾਸਤੇ ਨਹੀਂ ਨਹੀਂ ਤੁਸੀਂ ਖਰਚਾ ਵੀ ਤੁਹਾਨੂੰ ਤੁਹਾਡੇ ਮਰਦ ਦੇ ਸਨ ਆਪਣੀ ਕਮਾਈ ਤੁਸੀਂ ਆਪ ਖਾਓ ਮੈਂ ਤੁਹਾਡੇ ਤੇ ਖੁਸ਼ ਹਾਂ ਤੁਸੀਂ ਸਾਡੇ ਕੋਲ ਵੱਖਰੇ ਆਉਣਾ ਚਾਹੁੰਦੀ ਹੋ ਤੁਸੀਂ ਨਹੀਂ ਭਾਉ ਕਿ ਹੁਣ ਕੀ ਹੋਇਆ ਨੇ ਵਰਜਾਈ ਵਰਜਾਈ ਮਾਫ਼ ਕਰ ਦੇ ਸਾਨੂੰ ਬੜੀ ਵੱਡੀ ਗਲਤੀ ਹੋ ਗਈ ਹੈ ਮੈਨੂੰ ਨਾ ਹੀ ਪਤਾ ਕਿ ਤੁਸੀਂ ਇਤਨੇ ਚੰਗੇ ਹੋ ਮੈਂ ਤਾਂ ਇਹ ਨਜ਼ਰ ਆਂਦਾ ਰਹੀ ਹੈ ਕਿ ਤੁਸੀਂ ਸਾਰੀ ਦੌਲਤ ਕਮਲੀ ਮੇਰੀ ਗੱਲ ਸੁਣ ਤੂੰ ਇਸ ਘਰ ਦੀ ਨਾ ਹੋਵੇਂ ਤੇ ਤੇਰਾ ਪੂਰਾ ਹੱਕ ਹੈ ਮੈਂ ਤੁਹਾਨੂੰ ਅਗਲੇ ਦਿਨ ਵੀ ਸਮਝਾਇਆ ਹੈ ਸਲਮਾ ਵਰਜਾਈ ਮੈਨੂੰ ਵੀ ਮਾਫ਼ ਕਰ ਦੇ ਵੇਖਿਆ ਪਰ ਇਹਨਾਂ ਦਾ ਪਿਆਰ ਦਰਦ ਵੇਖਿਆ ਰਹੀ ਗੱਲ ਮੈਂ ਵਰਜਾਈ ਸੋਚ ਲਿਆ ਇੰਨਾ ਅਗਰ ਸਾਰੇ ਤੁਹਾਡੇ ਨਾਲ ਨਹੀਂ ਨਾ ਸਾਨ ਰਾਣ ਦੇਣ ਤਾਂ ਮੈਂ ਇਸ ਨੂੰ ਫੈਸਲਾ ਦੇ ਓਏ ਬਕਵਾਸ ਨਾ ਕਰ ਤੇਰੀ ਜੁਰਤ ਕਿਵੇਂ ਪਈ ਫੈਸਲਾ ਹੋ ਗਿਆ ਕੋਣ ਤੱਕ ਦੂਰ ਕਰਨ ਲਈ ਸਾਨੂੰ ਵਰਜਾਈ ਅਲੀ ਸਮਝਾਉ ਨਾ ਮੈਂ ਕਿਦਾਂ ਹੀ ਨਹੀਂ ਹੋਈਂਦੀ ਕਦੀ ਵੀ ਨਹੀਂ ਫੈਸਲਾ ਦੇਂਦਾ ਉਹਦੀ ਜੁਰਤ ਤੇ ਤੂੰ ਪਰੇਸ਼ਾਨ ਨਾ ਹੋ ਤੂੰ ਤਾਂ ਸ਼ਹਜ਼ਾਦੀ ਦੀ ਹੈ ਸਾਡੀ ਤਾਂ ਸ਼ਹਜ਼ਾਦੀ ਹੈ ਤੂੰ ਵਰਜਾਈ ਦਾ ਪਰੇਸ਼ਾਨ ਬੁਸ਼ਰਾ ਅੱਜ ਤੋਂ ਬਾਅਦ ਤੈਨੂੰ ਵੀ ਗੋਇਆ ਥੱਪਣ ਦੀ ਕੋਈ ਲੋੜ ਨਹੀਂ ਤੇਰੇ ਹਿੱਸੇ ਦੀਆਂ ਦੋ ਮੱਝੀਆਂ ਬੇਸ਼ੱਕ ਵੇਚ ਛੱਡ ਠੀਕ ਹੈ ਨਹੀਂ ਵਰਜਾਈ ਤੈਨੂੰ ਵੀ ਕੋਈ ਲੋੜ ਨਹੀਂ ਤੈਨੂੰ ਵੀ ਕੋਈ ਲੋੜ ਨਹੀਂ ਨਹੀਂ ਵਰਜਾਈ ਮੈਂ ਕਰੇਸਾਂ ਮੈਂ ਵੀ ਕਰੇਸਾਂ ਮੈਂ ਕਰੇਸਾਂ ਗੋ ਮੈਂ ਸਾਰਾ ਕਰੇਸਾਂ ਓਏ ਆਪਣੇ ਪਰੇਸ਼ਾਨ ਆਪਣੇ ਆਪਣੇ ਸਮਾਣੀ ਅਗੂ ਸੌਰੀ ਕਰੋ ਹੋਰ ਲੈ ਲਈ ਸਮਾਂ ਤਾਂ ਨਹੀਂ ਲੱਭਦੀ ਇੱਥੇ ਆ ਕੇ ਮਾਫੀ ਮੰਗ ਇੱਥੇ ਮੈਂ ਤੈਨੂੰ ਆਖਿਆ ਨਾ ਇੱਥੇ ਆ ਬਾਈ ਇਸ ਨਾਲ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਮੇਰੇ ਦਿਲ ਲੈ ਚੋਣੇ ਜਿਹੜੇ ਓ ਮੰਗ ਲਾ ਲੈ ਨੂੰ ਲੱਭ ਤੈਨੂੰ ਮੈਂ ਹੀ ਆਦੀ ਪਈ ਇੱਧੇ ਆ ਓ ਸਮਾਨੀਆਂ ਅੱਲਾ ਦਾ ਸੌਰੀ ਕਰ ਇਸ ਨੂੰ ਚੱਲ ਸੌਰੀ ਕਰ ਗਲਤੀ ਹੋ ਗਈ ਤੂੰ ਵੀ ਮਾਫੀ ਮੰਗ ਆਪਣੇ ਮਰਾ ਤੂੰ ਵੀ ਮੰਗ ਤੇ ਤੂੰ ਵੀ ਮੰਗ ਮੈਂ ਪਰ ਮੇਰੇ ਨਾਲ ਵਾਅਦਾ ਕਰ ਅੱਜ ਤੋਂ ਬਾਅਦ ਐਸੀ ਕੋਈ ਗਲਤੀ ਨਾ ਹੋਸੀ ਤੇਰੇ ਕੋਲ ਮੈਂ ਕੋਈ ਗਲਤੀ ਨਹੀਂ ਕਰੇਂਦੀ ਓ ਚੁੱਪ ਕਰੋ ਨਤੀਸ਼ਾ ਮੈਨੂੰ ਮਾਫ਼ ਕਰ ਛੋੜੋ ਮੇਰੇ ਕੋ ਗਲਤੀ ਹੋ ਗਈ ਹੈ ਇਸ ਦਲ ਦਾ ਤਾਂ ਪਤਾ ਲੱਦੇ ਨਾ ਵੀ ਸਾਨੂੰ ਵਰਜਾਈ ਅੱਦੇ ਸਮਾਨੀਆਂ ਅੱਦੇ ਨਹੀਂ ਹੁਣ ਤੈਨੂੰ ਮਾਫ਼ ਦਿੱਤਾ ਇਹ ਯਾਦ ਰੱਖਿਆ ਸਾਡੇ ਮਾਂ ਪਿਓ ਦੀ ਜਾਨ ਮੈਂ ਤਾਂ ਕੀ ਖੋਲੀਆਂ ਤਾਂ ਮੈਂ ਵਰਜਾਈ ਨੂੰ ਵੇਖਿਆ ਮੀਆਂ ਬੀਵੀ ਜਿਹੜੇ ਹੁੰਦੇ ਨਾ ਨਾਲ ਨਾਲ ਹੀ ਜਾਣਾ ਹੈ ਮੀਆਂ ਬੀਵੀ ਜਿਹੜੇ ਹੁੰਦੇ ਨਾ ਗੱਡੀ ਦੇ ਦੋ ਪਹੀਏ ਹੁੰਦੇ ਨੇ ਅਗਰ ਇੱਕ ਪਹੀਆ ਟੁੱਟ ਜਾਵੇ ਨਾ ਤੇ ਦੂਜਾ ਪਹੀਆ ਕਦੀ ਵੀ ਕਾਮਯਾਬ ਇੱਕ ਕੱਲਾ ਨਹੀਂ ਹੋ ਸਕਦਾ ਜਿੱਤਰ ਤੇ ਇਹਨੂੰ ਦੋ ਟਾਇਰਾਂ ਦੀ ਸਪੋਰਟ ਨਾ ਹੋਵੇ ਬਿਲਕੁਲ ਪਰ ਤੁਸੀਂ ਵੀ ਇੱਕ ਵਾਰ ਆਖਰੀ ਗੱਲ ਮੇਰੀ ਸੁਣ ਲਓ ਅੱਜ ਤੋਂ ਬਾਅਦ ਸਾਨੂੰ ਵੱਖਰੇ ਕਰਨ ਦੀ ਗੱਲ ਨਾ ਕਰੇ ਆਖਰੀ ਗੱਲ ਮੇਰੀ ਸੁਣ ਲਓ ਇਨਸ਼ਾਅੱਲਾ ਅਗਾਂ ਤੋਂ ਬਾਅਦ ਅਸਾਂ ਤਾਂ ਰਹਿਣਾ ਸਾਰਿਆਂ ਅਨੇਰੀ ਆਵੇ ਤੂਫਾਨ ਆਵੇ ਜੱਖੜ ਆਵੇ ਕੋਈ ਸ਼ਰੀਕ ਆਵੇ ਤੇ ਭਾਵੇਂ ਕੋਈ ਦੁਸ਼ਮਣ ਆਵੇ ਅਸੀਂ ਸਾਰੇ ਨਾਲ ਨਾਲ ਆ ਅਸੀਂ ਨਾਲ ਨਾਲ ਆ ਅੱਲਾ ਦਾ ਇਹ ਹੁਣ ਅਗਰ ਜਿਹੜਾ ਵਾਅਦਾ ਤਰੁੜੇ ਸੀ ਮੋੜ ਵੇਖ ਲਵੇ ਮੈਂ ਜ਼ਿੰਦਗੀ ਚ ਮਰ ਕੇ ਵੀ ਤੁਹਾਨੂੰ ਮੂੰਹ ਨਹੀਂ ਵਿਖਾ ਨਾ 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 ਮੈਂ ਮਰਿੰਦਾ ਹੀ ਬਹੁ ਹੀ ਨੇ ਨਾ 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 ਮਰਿੰਦਾ ਅਸਲਾਮ ਅਲੈਕੁਮ ਗਾਇਜ਼ ਆਪ ਸਭ ਦਾ ਬਹੁਤ ਸ਼ੁਕਰੀਆ ਆਪਨੇ ਮੈਨੂੰ ਬਹੁਤ ਸਪੋਰਟ ਕੀ ਔਰ ਆਪਕੀ ਤਾਕਤ ਮੇਰੀ ਤਾਕਤ ਹੈ
जिस तरह आप मुझे पहले सपोर्ट करते रहे इसी तरह आप सपोर्ट करते रहे, और इंशाल्लाह इंशाल्लाह ये मेरा वादा है आप सब से और अपने अल्लाह से, हर दिन एक अच्छी वीडियो लेकर आऊँगी और हर मैसेज के साथ आऊँगी। आज वीडियो आपने देखी है, हमारी वीडियो है भाभी। भाभी एक ये होती है कि घर की बड़ी जो औरत होती है ना, बड़ी घर की भाभी होती है, उसका काम है सबको संभाल के लाना, सबको एक दूसरे के साथ मिलजुल के रखना। अगर बड़ी भाभी ही ख़राब हो तो किस तरह बाकी सब एक हो सकते हैं। तो कोशिश किया करें मेरी बहन, ये बड़ेपन का जो दर्जा मिलता है ये किसी किसी को मिलता है, तो अपना अपना काम हर बंदा अपनी बखूबी निभाए। छोटियाँ चाहे जैसी हैं, बड़ी का काम है ना समेटना, सबको समेट के रखें और इसका अजर आपको अल्लाह पाक देगा। बहुत शुक्रिया जी, थैंक यू सो मच। अल्लाह पाक आपको अपने हिफ्ज़-ओ-अमान में रखे और अल्लाह पाक आप सबको अपनी दुनिया की तकलीफ़ों से दूर रखे। आप सब ने बहुत वेट किया हमारा, बहुत इंतज़ार की कि कब तक आपकी वीडियो आएगी, क्योंकि कुछ मसले मसाइल हमारे चल रहे थे, उस वजह से आज फाइनल हो चुकी है। पाकिस्तान जिंदाबाद, पाक फौज जिंदाबाद।